ਸਿਆਣੇ ਬੰਦੇ ਤੁਹਾਡੇ ਵਰਗੇ ਸੂਝਵਾਨ ਸੱਜਣ ਨੇ ਖਰਗੋਸ਼ ਨੂੰ ਪੁੱਛਿਆ, ਕਹਿੰਦਾ ਮਾਸ ਖਾਣਾ? ਉਹ ਕਹਿੰਦਾ ਮੇਰਾ ਹੀ ਬਾਜੇ ਉਨਾ ਹੀ ਬਹੁਤ। ਅੱਜ ਰਾਜੇ ਨੂੰ ਰਾਣੀ ਬਚਾਉਣ ਦੀ ਪਈ ਹੈ। ਰਾਣੀ ਬਖਤਰਬੰਦ ਗੱਡੀ 'ਚ ਬੁਲਟ ਪਰੂਫ ਦੇ ਵਿੱਚ ਅਤੇ ਡਾਕਟਰ ਧਰਮਵੀਰ ਗਾਂਧੀ ਰਕਸ਼ੇ ਦੇ ਵਿੱਚ। ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਦੀ ਬਾਦਲਾਂ ਦੇ ਨਾਲ ਸੰਧੀ ਹੈ, ਬਾਦਲਾਂ ਨੂੰ ਕਦੇ ਸੇਕ ਨਹੀਂ ਲੱਗਣ ਦਿੰਦੇ ਉਹ। ਜਿਹਨੇ ਗੁਰੂ ਦੇ ਨਾਲ ਮੱਥਾ ਲਾਇਆ ਨਾ, ਚਾਹੇ ਉਹ ਜ਼ਕਰੀਆ ਖਾਨ ਆ ਅਤੇ ਚਾਹੇ ਉਹ ਮੱਸਾ ਰੰਗੜ ਹੈ, ਉਹਦਾ ਰਿਹਾ ਕੱਖ ਨਹੀਂ। ਇਹ ਕੈਪਟਨ ਅਮਰਿੰਦਰ ਕੀ ਚੀਜ਼ ਹੈ? ਸਿਮਰਜੀਤ ਸਿੰਘ ਬੈਂਸ ਸਾਹਿਬ ਅੱਜ ਜੱਸੀ ਜਸਰਾਜ ਦੇ ਇੱਕ ਨੋਮੀਨੇਸ਼ਨ ਭਰਨ ਦੇ ਲਈ ਪਹੁੰਚੇ ਨੇ ਸੰਗਰੂਰ। ਬੈਂਸ ਸਾਹਿਬ ਸਾਡੇ ਨਾਲ ਮੌਜੂਦ ਨੇ। ਬੈਂਸ ਸਾਹਿਬ, ਕਿਸ ਤਰ੍ਹਾਂ ਦੀ ਜਿਹੜੀ ਕੰਪੇਨ ਚੱਲ ਰਹੀ ਹੈ? ਪੰਜਾਬ ਡੈਮੋਕਰੇਟਿਕ ਅਲਾਇੰਸ ਦੀ ਕੰਪੇਨ ਪੂਰੇ ਪੰਜਾਬ ਦੇ ਅੰਦਰ ਇੱਕ ਬਦਲਾਓ, ਚੇਂਜ, ਕਿਉਂਕਿ ਲੋਕ 10 ਸਾਲ ਬਾਦਲਾਂ ਤੋਂ ਅੱਗੇ ਕੈਪਟਨ ਅਮਰਿੰਦਰ ਸਿੰਘ ਦੇ ਝੂਠੀਆਂ ਗੱਲਾਂ, ਝੂਠੇ ਵਾਅਦਿਆਂ 'ਚ ਇੱਕ ਵੀ ਵਾਅਦਾ, ਇੱਕ ਵੀ ਗੱਲ ਪੂਰੀ ਨਹੀਂ ਹੋਈ। ਇਸ ਕਰਕੇ ਜਿਹੜਾ ਬਦਲਾਓ ਵਾਲਾ ਵੋਟਰ 2017 'ਚ ਕਾਂਗਰਸ ਨੂੰ ਭੁਗਤਿਆ ਸੀ, ਉਹ ਸਾਰੇ ਦਾ ਸਾਰਾ ਪੰਜਾਬ ਡੈਮੋਕਰੇਟਿਕ ਅਲਾਇੰਸ ਵਾਲੇ ਪਾਸੇ ਬੜੇ ਜੋਸ਼ ਦੇ ਨਾਲ ਕੰਮ ਕਰ ਰਿਹਾ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਮੋਹਰ ਲਾ ਰਹੇ ਨੇ, ਕਹਿੰਦੇ 13 ਦੇ 13 ਸੀਟਾਂ ਕਾਂਗਰਸ ਲੈ ਕੇ ਜਾਵੇਗੀ। ਇਹ 25 ਦਿਨ ਪਹਿਲਾਂ ਦੀ ਗੱਲ ਆ, ਭੁੱਲ ਗਏ ਤੁਸੀਂ? ਮੈਂ 3-4 ਦਿਨ ਪਹਿਲਾਂ ਉਹਨਾਂ ਦਾ ਤੁਹਾਡੇ ਰਿਪੋਰਟਰ ਵੀਰ ਦਾ ਸਵਾਲ ਇੱਕ TV ਚੈਨਲ 'ਤੇ ਦੇਖ ਰਿਹਾ ਸੀ। ਰਿਪੋਰਟਰ ਨੇ ਪੁੱਛਿਆ ਵੀ 13 ਹੀ ਤੁਹਾਡੀਆਂ? ਕੈਪਟਨ ਅਮਰਿੰਦਰ ਸਿੰਘ ਨੇ ਨਹੀਂ, ਕਹਿੰਦੇ ਅਸੀਂ ਵੱਡੀ ਸਫਲਤਾ ਹਾਸਲ ਕਰਾਂਗੇ। ਕਿਸੇ ਨੇ, ਸਿਆਣੇ ਬੰਦੇ ਤੁਹਾਡੇ ਵਰਗੇ ਸੂਝਵਾਨ ਸੱਜਣ ਨੇ ਖਰਗੋਸ਼ ਨੂੰ ਪੁੱਛਿਆ, ਕਹਿੰਦਾ ਮਾਸ ਖਾਣਾ? ਉਹ ਕਹਿੰਦਾ ਮੇਰਾ ਹੀ ਬਾਜੇ ਉਨਾ ਹੀ ਬਹੁਤ। ਅੱਜ ਰਾਜੇ ਨੂੰ ਰਾਣੀ ਬਚਾਉਣ ਦੀ ਪਈ ਹੈ। ਰਾਣੀ ਬਖਤਰਬੰਦ ਗੱਡੀ 'ਚ ਬੁਲਟ ਪਰੂਫ ਦੇ ਵਿੱਚ ਅਤੇ ਡਾਕਟਰ ਧਰਮਵੀਰ ਗਾਂਧੀ ਰਕਸ਼ੇ ਦੇ ਵਿੱਚ ਪ੍ਰਚਾਰ ਕਰ ਰਹੇ। ਲੋਕਾਂ ਨੂੰ ਰਕਸ਼ੇ ਵਾਲਾ ਗਾਂਧੀ ਚੰਗਾ ਲੱਗ ਰਿਹਾ। ਜੋ 2014 ਦੇ ਵਿੱਚ ਇਤਿਹਾਸ ਰਚਿਆ ਸੀ, ਉਹ 2019 ਦੇ ਵਿੱਚ ਪਟਿਆਲੇ ਦੇ ਲੋਕ ਦੁਬਾਰਾ ਤੋਂ ਰਿਪੀਟ ਕਰ ਰਹੇ। ਭਗਵੰਤ ਮਾਨ ਕਹਿ ਰਹੇ ਨੇ ਕਿ ਕਾਂਗਰਸ 10-10 ਕਰੋੜ ਦੇ ਵਿੱਚ ਜਿਹੜਾ ਮੁੱਲ ਲਾ ਕੇ ਜਿਹੜੇ ਸਾਡੇ ਵਿਧਾਇਕਾਂ ਨੂੰ ਖਰੀਦ ਰਹੇ ਨੇ। ਸ਼ੱਕ ਤਾਂ ਨਹੀਂ ਇਹਦੇ 'ਚ ਕੋਈ ਵੀ ਹੈਗੀ, ਸਹੀ ਗੱਲ ਹੈ। ਕਿਉਂਕਿ ਜਿਹੜਾ ਕੰਮ ਬਾਦਲ ਕਰਦੇ ਸੀ, ਮਾਫੀਆ ਲੁੱਟ ਸੁੱਟ ਭਰ ਲੈਂਦੇ ਸੀ ਰੁਪਈਆਂ ਦੇ, ਕੋਠੇ ਕਮਰੇ ਭਰੇ ਹੁੰਦੇ ਸੀ, ਉਹ ਹੁਣ ਕਾਂਗਰਸ ਕੋਲ ਆ। ਪਰ ਭਗਵੰਤ ਮਾਨ ਹੋਰਾਂ ਦੀ ਪਾਰਟੀ ਆਪਣੀਆਂ ਨੀਤੀਆਂ ਕਾਰਨ, ਆਪਣੇ ਗਲਤ ਫੈਸਲਿਆਂ ਕਾਰਨ ਬੜਾ ਉਹਨਾਂ ਦਾ ਵਰਕਰ, ਉਹਨਾਂ ਦੇ ਲੀਡਰ ਪੰਜਾਬ ਦੇ ਵਿੱਚ ਉਹ ਇੱਕ ਇੱਕ ਕਰਕੇ ਕਰ ਰਹੇ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਮਾਨਸ਼ਾਹੀਆ ਸਾਹਿਬ ਇੱਕ ਸੋਚ ਦੇ ਵਿੱਚੋਂ ਪੈਦਾ ਹੋਇਆ MLA ਸੀ, ਉਹ ਸੋਚ ਅੱਜ ਵੀ ਸੁਖਪਾਲ ਖਹਿਰਾ ਦੇ ਨਾਲ ਖੜੀ ਹੈ। ਪੰਜਾਬੀ ਦੀ ਇੱਕ ਕਹਾਵਤ ਹੈ ਵੀ ਧੋਬੀ ਦਾ ਕੁੱਤਾ ਨਾ ਘੜਦਾ ਨਾ ਘਾੜਦਾ। ਮੇਰਾ 100% ਵਿਸ਼ਵਾਸ ਹੈ ਮਾਨਸ਼ਾਹੀਆ ਜੀ ਨੂੰ ਬਾਈ ਇਲੈਕਸ਼ਨ 'ਚ ਕਾਂਗਰਸ ਆਪਣਾ ਉਮੀਦਵਾਰ ਨਹੀਂ ਬਣਾਊਗੀ, ਨਾ ਉੱਧਰ ਦੇ ਰਹਿਣਗੇ ਅਤੇ ਨਾ ਉੱਧਰ ਦੇ ਰਹਿਣਗੇ। SIT ਅਤੇ ਕਲੀਨ ਚਿੱਟ ਦੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮੈਂ ਤਾਂ ਬੜੀ ਵਾਰੀ ਕਿਹਾ ਵੀ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਦੀ ਬਾਦਲਾਂ ਦੇ ਨਾਲ ਸੰਧੀ ਹੈ, ਬਾਦਲਾਂ ਨੂੰ ਕਦੇ ਸੇਕ ਨਹੀਂ ਲੱਗਣ ਦਿੰਦੇ ਉਹ। ਤੁਹਾਨੂੰ ਯਾਦ ਹੋਊਗਾ ਰਣਜੀਤ ਸਿੰਘ ਰੰਧਾਵਾ ਕਮਿਸ਼ਨ ਰਿਪੋਰਟ, ਫਿਰ ਉਹ ਚੱਕ ਕੇ CBI ਨੂੰ ਦੇਤਾ, ਫਿਰ ਇੱਕ ਦਿਨ ਪੂਰਾ ਵਿਧਾਨ ਸਭਾ ਦੇ ਅੰਦਰ ਨੌਟੰਕੀ ਲਾਈਵ ਦਿਖਾਇਆ ਲੋਕਾਂ ਨੂੰ, ਫਿਰ CBI ਤੋਂ ਵਾਪਸ ਆ ਗਿਆ, ਫਿਰ ਕੁੰਵਰ ਵਿਜੇ ਪ੍ਰਤਾਪ SIT ਆ ਗਈ, ਫਿਰ ਵਿਜੇ ਕੁੰਵਰ ਪ੍ਰਤਾਪ ਕੈਪਟਨ ਅਮਰਿੰਦਰ ਸਿੰਘ ਦੀ ਸਹਿਮਤੀ ਦੇ ਨਾਲ ਬਦਲੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ। ਪਰ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ, ਜਿਹਨੇ ਗੁਰੂ ਦੇ ਨਾਲ ਮੱਥਾ ਲਾਇਆ ਨਾ, ਚਾਹੇ ਉਹ ਜ਼ਕਰੀਆ ਖਾਨ ਆ ਅਤੇ ਚਾਹੇ ਉਹ ਮੱਸਾ ਰੰਗੜ ਹੈ, ਉਹਦਾ ਰਿਹਾ ਕੱਖ ਨਹੀਂ। ਇਹ ਕੈਪਟਨ ਅਮਰਿੰਦਰ ਕੀ ਚੀਜ਼ ਹੈ? ਗੁਰੂ ਦੇ ਨਾਲ ਮੱਥਾ ਲਾਉਣ ਵਾਲੇ ਲੋਕ ਬਚ ਜਾਣਗੇ, ਕਦੇ ਹੋ ਹੀ ਨਹੀਂ ਸਕਦਾ। ਸੰਗਰੂਰ ਤੋਂ ਉਮੀਦਵਾਰ ਨੇ ਕੇਵਲ ਸਿੰਘ ਢਿੱਲੋਂ, ਉਹਨਾਂ ਨੂੰ ਜਦੋਂ ਲੋਕਾਂ ਨੇ ਸਵਾਲ ਕੀਤੇ ਤਾਂ ਉਹਨਾਂ ਤੋਂ ਨਿਰਾਸ਼ ਹੋ ਕੇ ਉਹਨਾਂ ਨੌਜਵਾਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਨਾਸ਼ਾਹੀ ਹੈ ਨਾ, ਜੇ ਧਨਾੜ ਲੋਕ ਇਸ ਤਰੀਕੇ ਨਾਲ ਜਿੱਤ ਜਾਂਦੇ ਤਾਂ ਲੋਕਤੰਤਰ ਨਾ ਹੁੰਦਾ। ਲਾਲ ਕਿਲੇ ਦੀ ਫਸੀਲ ਦੇ ਉੱਤੇ ਟਾਟੇ ਬਿਰਲਿਆਂ ਦਾ ਝੰਡਾ ਝੂਲਦਾ ਹੁੰਦਾ। ਜਸਰਾਜ ਦੇ ਨੋਮੀਨੇਸ਼ਨ ਅੱਜ ਤੁਸੀਂ ਦਾਖਲ ਕਰਵਾਉਣ ਪਹੁੰਚੋ, ਕਿਸ ਤਰ੍ਹਾਂ ਜਿਹੜਾ? ਬਹੁਤ ਵਧੀਆ ਲੋਕਾਂ ਦਾ ਰੁਝਾਨ, ਬਹੁਤ ਸਾਰੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਲੁਧਿਆਣੇ ਵਾਲਿਆਂ ਦੀਆਂ, ਸੰਗਰੂਰ ਆਦਾਨ ਪ੍ਰਦਾਨ ਖਬਰਾਂ ਦਾ ਹੁੰਦਾ। ਬਹੁਤ ਵੱਡੀ ਇੱਕ ਚੇਂਜ, ਤਬਦੀਲੀ ਦੀ ਲਹਿਰ ਹੈਗੀ ਹੈ। ਲੋਕ ਹਜੇ 20 ਦਿਨ ਸਾਡੇ ਕੋਲ ਪਏ ਆ, ਤੁਸੀਂ ਇਹ ਲਹਿਰ ਵੱਧਦੀ ਦੇਖੋਗੇ। ਲੋਕ ਉਬਲੇ ਪਏ ਆ, ਅਕਾਲੀਆਂ ਤੋਂ ਬਾਅਦ ਕਾਂਗਰਸ ਦੀ ਲੁੱਟ ਤੋਂ ਲੋਕ ਉਬਲੇ ਪਏ ਆ। ਲੋਕਾਂ ਨੂੰ ਇੱਕ ਰਸਤੇ ਦੀ ਤਲਾਸ਼ ਸੀ ਜਿਹੜਾ PDA ਨੇ, ਪੰਜਾਬ ਡੈਮੋਕਰੇਟਿਕ ਅਲਾਇੰਸ ਨੇ ਮੁਹੱਈਆ ਕਰਾਇਆ। ਸੋ ਇਹ ਸਨ ਸਿਮਰਜੀਤ ਸਿੰਘ ਜੀ ਬੈਂਸ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਜਿੱਥੇ ਖਮਿਆਜਾ ਭੁਗਤਣਾ ਪਵੇਗਾ, ਉੱਥੇ ਕਾਂਗਰਸ ਅਤੇ ਅਕਾਲੀ ਦਲ ਨੂੰ ਵੱਡਾ ਖਮਿਆਜਾ ਭੁਗਤਣਾ ਪਵੇਗਾ। ਜੱਸੀ ਜਸਰਾਜ ਸੰਗਰੂਰ ਤੋਂ ਜਿਹੜੀ ਹੈਗੀ ਵੱਡੀ ਜਿੱਤ ਲੀਡ ਦੇ ਉੱਪਰ ਜਿਹੜੀ ਜਿੱਤ ਪ੍ਰਾਪਤ ਕਰਨਗੇ। ਸੰਗਰੂਰ ਤੋਂ ਪੰਜਾਬੀ ਲੋਕ ਚੈਨਲ ਲਈ ਸੰਜੀਵ ਗੋਇਲ।